ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹੋਪ ਕਰਦਾ ਤੁਸੀਂ ਵੈਲ ਐਂਡ ਗੁੱਡ ਹੋਵੋਗੇ। ਤੇ ਅੱਜ ਆਪਾਂ ਗੱਲਬਾਤ ਕਰਨ ਲੱਗੇ ਹਾਂ ਕਿ ਤੁਸੀਂ ਸਾਰੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਵੀਡੀਓ ਨੂੰ ਸ਼ੇਅਰ ਕਰ ਰਹੇ ਹੋ, ਕਮੈਂਟ ਕਰ ਰਹੇ ਹੋ, ਇਸ ਕਰਕੇ ਮੈਨੂੰ ਨਵੀਂ ਵੀਡੀਓ ਹਰ ਰੋਜ਼ ਬਣਾਉਣੀ ਪੈਣੀ ਹੈ ਅਤੇ ਮੈਂ ਬਣਾ ਰਿਹਾ ਹੁਣ ਕੰਟੀਨਿਊ। ਮੇਰੀ ਇਹੀ ਉਮੀਦ ਹੁੰਦੀ ਹੈ ਕਿ ਮੈਂ ਹਰ ਇੱਕ ਦਿਨ ਇੱਕ ਨਵੀਂ ਵੀਡੀਓ ਲੈ ਕੇ ਆਵਾਂ ਤੁਹਾਡੇ ਨਾਲ ਅਤੇ ਗੱਲਬਾਤ ਕਰਾਂ। ਹੁਣ ਆਪਾਂ ਗੱਲਬਾਤ ਅੱਜ ਕਰਨ ਲੱਗੇ ਹਾਂ ਕਿ ਤੁਸੀਂ ਸਾਰੇ ਕਮੈਂਟਾਂ ਦੇ ਵਿੱਚ ਇਹ ਚੀਜ਼ ਪੁੱਛਦੇ ਹੋ ਕਿ ਭਾਅ ਜੀ ਤੁਸੀਂ ਆਪਦਾ ਫੰਡ ਬੈਂਕ ਬੈਲੈਂਸ ਕਿੰਨਾ ਦਿਖਾਇਆ ਸੀ ਸਪਾਊਸ ਓਪਨ ਵਰਕ ਪਰਮਿਟ ਲਈ। ਸੋ ਅੱਜ ਆਪਾਂ ਉਹ ਵੀ ਅੱਜ ਦਿਖਾ ਦਿੰਦੇ ਹਾਂ ਕਿ ਕਿੰਨਾ ਫੰਡ ਮੈਂ ਸ਼ੋਅ ਕੀਤਾ ਸੀਗਾ, ਠੀਕ ਹੈ। ਸੋ ਉਹਦੇ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਓ। ਤੇ ਬਾਕੀ ਚੀਜ਼ ਇੱਕ ਮੈਂ ਹੋਰ ਦੱਸਦੇ ਹਾਂ, ਠੀਕ ਹੈ। ਜਿੱਦਣ ਆਪਣੇ ਚੈਨਲ ਤੇ 1000 ਸਬਸਕ੍ਰਾਈਬਰ ਹੋ ਗਏ, ਆਪਾਂ ਉਸ ਦਿਨ ਲਾਈਵ ਆਨਲਾਈਨ ਫਾਈਲ ਕਿੱਦਾਂ ਲੱਗਦੀ ਹੈ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ, ਠੀਕ ਹੈ। ਮੈਂ ਖੁਦ ਉਹ ਚੀਜ਼ ਫਾਰਮ ਸਾਰੇ ਫਿੱਲ ਕਰਕੇ ਦਿਖਾਊਂਗਾ, ਠੀਕ ਹੈ। ਸੋ ਉਹਦੇ ਲਈ ਮੈਨੂੰ ਚਾਹੀਦੀ ਤੁਹਾਡੀ ਸਪੋਰਟ, ਤੇ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਸਪਾਊਸ ਓਪਨ ਵਰਕ ਪਰਮਿਟ ਦੇ ਵੀਜ਼ੇ ਲਈ ਮੈਂ ਕਿੰਨੇ ਫੰਡ ਸ਼ੋਅ ਕੀਤੇ ਸੀਗੇ, ਠੀਕ ਹੈ ਜੀ। ਇਹ ਹੁਣ ਤੁਸੀਂ ਇੱਥੇ ਇੱਕ ਫੋਟੋ ਜੀ ਮੈਂ ਲਾ ਦੇਣੀ ਹੈ ਨਾਲ, ਠੀਕ ਹੈ। ਇੱਥੇ ਤੁਹਾਨੂੰ ਮਿਲ ਜਾਣੀ ਹੈ ਫੋਟੋ, ਮੇਰਾ ਬੈਂਕ ਸਰਟੀਫਿਕੇਟ 5,00,000, ਪਤਾ ਨਹੀਂ 7 ਜਾਂ 9 ਹਜ਼ਾਰ ਅਪਰੋਕਸੀਮੇਟ, ਮੈਨੂੰ ਯਾਦ ਨਹੀਂ ਆ, ਉਹ ਮੈਂ ਸ਼ੋਅ ਕੀਤੇ ਸੀ। ਉਹ ਤੁਸੀਂ ਇਸ ਵੀਡੀਓ ਦੇ ਵਿੱਚ ਇੱਥੇ ਆਣ ਕੇ ਦੇਖ ਸਕਦੇ ਹੋ ਵੀ ਕਿੰਨੇ ਫੰਡ ਮੈਂ ਸ਼ੋਅ ਕੀਤੇ ਆ, ਉਹ ਮੈਂ ਸਰਟੀਫਿਕੇਟ ਤੁਹਾਨੂੰ ਸ਼ੋਅ ਕਰ ਦੇਣਾ। ਬਟ ਐਕਚੁਅਲ ਦੇ ਵਿੱਚ ਗੱਲ ਇਹ ਸੀ ਕਿ ਮੈਂ ਹਰ ਇੱਕ ਸਟੇਟਮੈਂਟ ਦੇ ਨਾਲ ਜਿੱਥੋਂ ਮੈਨੂੰ ਪੈਸਾ ਆਇਆ ਮੈਂ ਉਹਦੇ ਸੋਰਸ ਸ਼ੋਅ ਕੀਤੇ ਸੀਗੇ। ਅਗਰ ਮੈਨੂੰ ਫਾਰਮਿੰਗ ਤੋਂ ਮਿਲਿਆ ਸੀ, ਫਾਰਮਿੰਗ ਤੋਂ ਮੇਰੇ ਅਕਾਊਂਟ ਦੇ ਵਿੱਚ ਪੈਸੇ ਟ੍ਰਾਂਸਫਰ ਕੀਤੇ ਸੀਗੇ, ਤਾਂ ਮੈਂ ਜੇ ਫਾਰਮ ਉਹਦੇ ਨਾਲ ਬਕਾਇਦਾ ਸ਼ੋਅ ਕੀਤੇ ਸੀਗੇ ਵੀ ਇੰਨੀ ਤਰੀਕ ਨੂੰ ਉਸ ਚੀਜ਼ ਨੂੰ ਅੰਡਰਲਾਈਨ ਕੀਤਾ ਗਿਆ ਸੀ ਮੇਰੀ ਸਟੇਟਮੈਂਟ ਦੇ ਵਿੱਚ, ਠੀਕ ਹੈ ਜੀ। ਤੇ ਦੂਜੀ ਗੱਲ, ਮੈਂ ਜੋਬ ਕਰਦਾ ਸੀ ਤੇ ਮੇਰੀ ਜਿਹੜੀ ਸੈਲਰੀ ਸੀ ਉਹ ਕੈਸ਼ ਸੀ, ਕੈਸ਼ ਤੇ ਮੈਂ ਕੰਮ ਕਰਦਾ ਸੀਗਾ, ਠੀਕ ਹੈ। ਤੇ ਉਹ ਸੈਲਰੀ ਸਲਿਪਸ ਜਦੋਂ ਤੋਂ ਮੈਂ ਜੁਆਇਨਿੰਗ ਕੀਤੀ, ਠੀਕ ਹੈ, ਉਦੋਂ ਤੋਂ ਹੀ ਉਹ ਸਾਰੀਆਂ ਸਲਿਪਸ ਮੈਂ ਬਣਵਾ ਲਈਆਂ ਸੀਗੀਆਂ, ਠੀਕ ਹੈ। ਜਿੱਥੇ ਮੈਂ ਜੋਬ ਕਰਦਾ ਸੀ ਹੋਸਪਿਟਲ ਦੇ ਵਿੱਚ, ਉੱਥੋਂ ਮੈਂ ਸਾਰੀਆਂ ਸੈਲਰੀ ਸਲਿਪਸ ਤੇ ਰਜਿਸਟਰ ਦਾ ਰਿਕਾਰਡ ਸਾਰਾ ਮੈਂ ਪ੍ਰਿੰਟ ਆਊਟ ਕਰਕੇ ਆਪਦੀ ਫਾਈਲ ਦੇ ਨਾਲ ਸਬਮਿਟ ਕਰਤਾ ਸੀਗਾ, ਜਿਹਦੇ ਕਰਕੇ ਇਹ ਨਹੀਂ ਸ਼ੋਅ ਹੋਇਆ ਜਾਂ ਕੋਈ ਪ੍ਰੋਬਲਮ ਆਈ ਮੈਨੂੰ ਕਿ ਠੀਕ ਹੈ ਯਾਰ ਮੈਂ ਵਾਪਸ ਨਹੀਂ ਆਉਣਾ ਕਰਾਂ, ਕਿਉਂਕਿ ਕਰੰਟਲੀ ਮੇਰੇ ਕੋਲ ਇੰਡੀਆ ਦੇ ਵਿੱਚ ਵੀ ਇੱਕ ਸਟੇਬਲ ਜੋਬ ਸੀ, ਠੀਕ ਹੈ। ਤੀਜੀ ਗੱਲ ਆ ਜਾਂਦੀ ਹੈ ਜਿਹੜੀ ਮੇਨ ਹੈ, ਠੀਕ ਹੈ, ਕਿ ਮੈਂ ਜਿੰਨੇ ਆਪਣੇ ਫੰਡ ਸ਼ੋਅ ਕੀਤੇ ਸਾਰੇ ਜੈਨੂਇਨ ਫੰਡ ਸੀਗੇ ਤੇ ਲਗਭਗ 3 ਤੋਂ 4 ਮਹੀਨੇ ਹੀ ਉਹ ਪੁਰਾਣੇ ਸੀਗੇ, ਠੀਕ ਹੈ। ਹੁਣ ਸਟੇਟਮੈਂਟ ਤਾਂ ਮੈਂ ਸਾਰੀ ਵੀਡੀਓ ਦੇ ਵਿੱਚ ਦਿਖਾ ਨਹੀਂ ਸਕਦਾ, ਬਟ ਇੱਕ ਬੈਲੈਂਸ ਜੋ ਬੈਂਕ ਸਰਟੀਫਿਕੇਟ ਆ ਉਹ ਮੈਂ ਤੁਹਾਨੂੰ ਸ਼ੋਅ ਕਰ ਦੇਣਾ ਵੀਡੀਓ ਦੇ ਵਿੱਚ, ਠੀਕ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਇਹ ਬਿਲੀਵ ਹੋ ਜੇ ਕਿ ਮੈਂ ਇੰਨਾ ਘੱਟ ਜਿਹੜਾ 5,00,000 ਕੁਛ ਸ਼ੇਅਰ ਮੈਂ ਸ਼ੋਅ ਕੀਤਾ ਸੀ ਫੰਡ, ਉਸ 'ਤੇ ਵੀ ਮੈਨੂੰ ਵੀਜ਼ਾ ਅਪਰੂਵਡ ਮਿਲ ਗਿਆ ਸੀ ਸਪਾਊਸ ਓਪਨ ਵਰਕ ਪਰਮਿਟ ਦਾ, ਠੀਕ ਹੈ। ਅਤੇ ਚੌਥੀ ਇਹ ਗੱਲ ਹੈ ਕਿ ਜਦੋਂ ਵੀ ਤੁਸੀਂ ਮੇਰੇ ਹਿਸਾਬ ਨਾਲ ਮੇਰਾ ਐਕਸਪੀਰੀਅੰਸ ਆ ਜਿੰਨਾ, ਠੀਕ ਹੈ, ਕਿ ਮੈਂ ਆਪਣੀ ਫਾਈਲ ਦੇ ਵਿੱਚ ਇੱਕ ਇੱਕ ਚੀਜ਼ ਮੈਂਸ਼ਨ ਕੀਤੀ ਸੀ ਰਿਲੇਟਡ ਟੂ ਮੇਰੇ ਜਿਹੜਾ ਬੈਂਕ ਦਾ ਬੈਲੈਂਸ ਸੀ ਉਹਦੇ ਰਿਲੇਟਡ ਕਦੋਂ ਤੋਂ ਕੀ ਸੀ ਆ, ਸ਼ੁਰੂ ਤੋਂ ਮੈਂ ਹਰ ਇੱਕ ਚੀਜ਼, ਠੀਕ ਹੈ, ਮੈਚ ਕਰਵਾਈ ਸੀ। ਲਾਈਕ ਮੈਂ ਜੋ ਮੇਰਾ ਬੈਂਕ ਦੇ ਵਿੱਚ ਅਕਾਊਂਟ ਸੀ ਆ, ਜੋ ਮੇਰਾ ਪਾਸਪੋਰਟ ਦੇ ਨਾਮ ਸੀ, ਸੇਮ ਉਹ ਐਡਰੈਸ ਮੈਂਸ਼ਨ ਕੀਤਾ ਗਿਆ ਸੀਗਾ, ਠੀਕ ਹੈ। ਇਹ ਵੀ ਚੀਜ਼ਾਂ ਥੋੜੀਆਂ ਜਿਹੀਆਂ ਫਾਇਦੇਮੰਦ ਤੁਹਾਨੂੰ ਸਾਬਿਤ ਹੁੰਦੀਆਂ ਜਦੋਂ ਸਾਡਾ ਸੇਮ ਐਡਰੈਸ ਹੁੰਦਾ, ਠੀਕ ਹੈ। ਬਟ ਮੈਨੂੰ ਨਹੀਂ ਪਤਾ ਕਿ ਕਿਸੇ ਲਈ ਇਹ ਫਾਇਦੇਮੰਦ ਹੋਵੇ ਜਾਂ ਨਾ ਹੋਵੇ, ਬਟ ਮੇਰੇ ਲਈ ਮੈਨੂੰ ਇਹ ਲੱਗਿਆ ਕਿ ਇਹ ਬੈਨੀਫਿਟ ਆ, ਠੀਕ ਹੈ, ਇਸ ਚੀਜ਼ ਦਾ। ਅਤੇ ਪੰਜਵੀਂ ਗੱਲ ਇਹ ਸੀ ਕਿ ਮੇਰਾ ਜਿਹੜਾ ਮੇਰੇ ਅਤੇ ਮੇਰੀ ਵਾਈਫ ਦਾ ਜਿਹੜਾ ਜੁਆਇੰਟ ਅਕਾਊਂਟ ਸੀਗਾ, ਠੀਕ ਹੈ, ਉਹਦੇ ਵਿੱਚ ਸਿਰਫ 20,000 ਰੁਪਇਆ ਸੀਗਾ, ਠੀਕ ਹੈ, ਜਿਹੜਾ ਸ਼ੋਅ ਕੀਤਾ ਸੀ ਦਿਖਾਇਆ ਗਿਆ ਸੀਗਾ, ਠੀਕ ਹੈ। ਉਹਦੀਆਂ ਸਟੇਟਮੈਂਟਾਂ ਪਲੱਸ ਮੈਂ ਉਹਨਾਂ ਦਾ ਪੂਰਾ ਰਿਕਾਰਡ, ਉਹ ਮੇਰਾ HDFC ਦੇ ਵਿੱਚ ਸੀ ਆ ਅਕਾਊਂਟ, ਅਤੇ ਜਿਹੜਾ ਮੇਰਾ ਆਪਦਾ ਸੀ ਉਹ SBI ਦੇ ਵਿੱਚ ਸੀ ਆ ਅਕਾਊਂਟ, ਜਿਹਦੀਆਂ ਮੈਂ ਸਟੇਟਮੈਂਟਾਂ ਲਾਈਆਂ ਸੀ ਪ੍ਰੋਪਰਲੀ, ਸਟੈਂਪ ਕਰਵਾ ਕੇ, ਸਾਰਾ ਕੁਛ ਕਰਵਾ ਕੇ, ਅਤੇ ਉਹ ਚੀਜ਼ ਮੈਂ ਦੋਨਾਂ ਬੈਲੈਂਸ ਨੂੰ ਮੇਨਟੇਨ ਕਰਕੇ ਆਪਣੇ ਕਵਰਿੰਗ ਲੈਟਰ ਦੇ ਵਿੱਚ ਵੀ ਮੈਂਸ਼ਨ ਕੀਤਾ ਸੀਗਾ ਕਿ ਮੇਰੇ ਕੋਲ ਇੰਨਾ ਫੰਡ ਹੈਗਾ, ਠੀਕ ਹੈ, ਜਿਹਦੇ ਕਰਕੇ ਮੈਂ ਕੈਨੇਡਾ ਦੇ ਵਿੱਚ ਸਰਵਾਈਵ ਈਜ਼ਲੀ ਕਰ ਸਕਦਾ। ਸੋ ਇਹ ਗੱਲਬਾਤ ਸੀ, ਬਾਕੀ ਕੋਈ ਫੰਡ ਦੇ ਰਿਲੇਟਡ ਮੈਨੂੰ ਤਾਂ ਨਹੀਂ ਲੱਗਿਆ ਮੇਰੇ ਕੇਸ ਦੇ ਵਿੱਚ ਕੋਈ ਰਿਲੇਟਡ ਮੈਨੂੰ ਕੋਈ ਜ਼ਿਆਦਾ ਭੱਜ ਦੌੜ ਕਰਨੀ ਪਈ ਜਾਂ ਮੈਨੂੰ ਲੋਕਾਂ ਤੋਂ ਸਲਾਹ ਲੈਣੀ ਪਈ ਜਾਂ ਕਿਸੇ ਤੋਂ ਵੀ ਆ। ਬਟ ਲੋਕ 7,00,000-8,00,000 ਕਹਿੰਦੇ ਸੀਗੇ, ਬਟ ਮੈਂ ਆਪਦੇ ਅਕੋਰਡਿੰਗ 5,00,000 ਜਿੰਨਾ ਕੁ ਮੇਰੇ ਤੋਂ ਸਰਿਆ, ਠੀਕ ਹੈ, ਉਹਨਾਂ ਮੈਂ ਸ਼ੋਅ ਕੀਤਾ, ਠੀਕ ਹੈ, ਇਹਦੇ ਤੋਂ ਜ਼ਿਆਦਾ ਮੈਂ ਸ਼ੋਅ ਨਹੀਂ ਕੀਤਾ, ਠੀਕ ਹੈ। ਉਹਦਾ ਪਰੂਫ ਮੈਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਉਸ ਬੈਲੈਂਸ ਸਰਟੀਫਿਕੇਟ ਦਾ ਸ਼ੋਅ ਕਰ ਦੇਣਾ, ਠੀਕ ਹੈ, ਵੀ ਮੈਂ ਕਿੰਨਾ ਜਿਹੜਾ ਅਕਾਊਂਟ ਬੈਲੈਂਸ ਸ਼ੋਅ ਕੀਤਾ ਸੀ ਸਪਾਊਸ ਓਪਨ ਵਰਕ ਪਰਮਿਟ ਲਈ ਫੰਡ ਸ਼ੋਅ ਕੀਤਾ ਸੀਗਾ। ਸੋ ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਸਾਰੇ ਰਲ ਕੇ ਗਰੋਥ ਕਰੀਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹਦੇ ਕਰਕੇ ਲੋਕਾਂ ਦੇ ਮਨ ਦੇ ਵਿੱਚ ਇਹ ਡਾਊਟ ਕਲੀਅਰ ਹੋ ਜੇ ਕਿ ਜ਼ਿਆਦਾ ਬੈਲੈਂਸ ਦੇ ਸ਼ੋਅ ਕਰਨ ਨਾਲ ਵੀ ਆਪਾਂ ਨੂੰ ਵੀਜ਼ਾ ਮਿਲਣਾ ਜਾਂ ਨਹੀਂ ਮਿਲਣਾ,
ਠੀਕ ਹੈ, ਉਹ ਡਿਪੈਂਡ ਕਰਦਾ ਹੈ ਕਿ ਤੁਹਾਡੇ ਸੋਰਸ ਹੈਗੇ ਆ ਜਾਂ ਨਹੀਂ, ਜੋ ਤੁਸੀਂ ਆਪਦਾ ਫੰਡ ਦਿਖਾਏ ਆ ਬੈਂਕ ਦੇ ਲਈ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਜ਼ਰੂਰੀ ਆ। ਠੀਕ ਹੈ, ਸੋਰਸ ਜ਼ਰੂਰ ਮੈਂਸ਼ਨ ਕਰੋ, ਠੀਕ ਹੈ, ਜਿਹਦੇ ਕਰਕੇ ਵੀਜ਼ਾ ਅਫਸਰ ਨੂੰ ਲੱਗੇ ਕਿ ਤੁਹਾਡੇ ਫੰਡ ਜਿਹੜੇ ਬਿਲਕੁਲ ਜੈਨੂਇਨ ਆ। ਠੀਕ ਹੈ, ਅਤੇ ਤੁਸੀਂ ਇਕੱਠੇ ਕਰਕੇ ਨਹੀਂ ਪਵਾਏ। ਸੋ ਬਾਕੀ 3-4-5 ਮੰਥ ਠੀਕ ਹੈ ਰੈਗੂਲਰ ਆਪਦੀ ਸਟੇਟਮੈਂਟ ਮੇਨਟੇਨ ਰੱਖੋ। ਠੀਕ ਹੈ, ਮੈਂ ਤਾਂ ਇਹ ਚੀਜ਼ ਕੀਤੀ ਆ, ਸੋ ਮੈਨੂੰ ਵਧੀਆ ਰਿਜ਼ਲਟ ਮਿਲੇ ਆ। ਤੁਹਾਡੇ ਸਾਹਮਣੇ ਆ, ਮੈਂ ਆਪਾਂ ਕੈਨੇਡਾ ਦੀ ਧਰਤੀ ਤੇ ਆ ਗਏ ਆ। ਸੋ ਬਾਕੀ ਜੇ ਕੋਈ ਤੁਹਾਡਾ ਹੋਰ ਸਵਾਲ ਹੋਵੇ ਤਾਂ ਥੱਲੇ ਕਮੈਂਟ ਕਰ ਦਿਓ, ਤੇ ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਆਪਣੀ ਹੋਊਗੀ ਕਵਰਿੰਗ ਲੈਟਰ ਦੇ ਰਿਲੇਟਡ। ਠੀਕ ਹੈ, ਤੇ ਮੈਂ ਤੁਹਾਨੂੰ ਫਿਰ ਇੱਕ ਵਾਰ ਯਾਦ ਕਰਾ ਦਿਆਂ ਕਿ ਜਿੱਦਣ ਆਪਣਾ 1000 ਸਬਸਕ੍ਰਾਈਬਰ ਹੋ ਗਿਆ, ਮੈਂ ਉਦਣ ਆਪਦੀ ਪੂਰੀ ਫਾਈਲ, ਯਾਨੀ ਕਿ ਜਿਹੜੀ ਚੀਜ਼ ਮੈਂ ਜਿਹੜੀ ਫਾਰਮ ਸਬਮਿਟ ਕੀਤੇ ਸੀ ਜਿਨ੍ਹਾਂ ਦੇ ਥਰੂ ਮੈਨੂੰ ਵੀਜ਼ਾ ਮਿਲਿਆ ਸੀ ਮੇਰੇ ਐਕਸਪੀਰੀਅੰਸ ਦੇ ਅਕੋਰਡਿੰਗ, ਉਹ ਤੁਹਾਨੂੰ ਮੈਂ ਆਨਲਾਈਨ ਆਣ ਕੇ ਦਿਖਾਊਂਗਾ। ਠੀਕ ਹੈ, ਤੁਹਾਡੇ ਸਾਰੇ ਜਵਾਬਾਂ, ਜਿੰਨੇ ਸਵਾਲ ਆ ਉਹਨਾਂ ਸਾਰਿਆਂ ਦੇ ਜਵਾਬ ਮੈਂ ਦਊਂਗਾ। ਠੀਕ ਹੈ, ਉਦੋਂ ਲਈ ਰੱਬ ਰਾਖਾ, ਤੇ ਵਾਹਿਗੁਰੂ ਮਿਹਰ ਕਰੇ ਸਾਰਿਆਂ ਦੇ ਵੀਜ਼ੇ ਆਉਣ, ਤੇ ਮਿਲਦੇ ਹਾਂ ਸਾਰੇ ਕੈਨੇਡਾ, ਤੇ ਬਾਏ ਬਾਏ, ਟੇਕ ਕੇਅਰ, ਬਾਬਾ ਮਿਹਰ ਕਰੇ।